ਤਕੜਾ ਹੀ ਬਿਠਣਾ ਬਸ ਸਾਡੇ ਕੋਲ ਹੋਰ ਕੌਰੇ ਹੋਰ ਆ ਠੀਕ ਹੈ ਹਿੰਮਤ ਹੋ हाँ भाई चलिए हाँ भाई सारे सत श्री अकाल थोनू 25 तरीक वाले प्रोग्राम बारे दसना सीगा 25 तरीक वाले प्रोग्राम बारे दसना सीगा 25 तरीक का जिहड़ा अपना प्रोग्राम हैगा मानसा सरसा अपने जिहड़े सरसे वाले कैंचे नेगे है ना सरसे वाले कैंचिया नेगे मूसा वाले कैंचे ने उत्थे सारा प्रोग्राम है। सब तो पहला जिहड़ी मैं बेनती थोनू मैं करनी है मेरे नौजवान भरावां नू बेनती इह करनी है कि आप किसी ने हुल्लड़बाजी नहीं करनी आप किसी ने हुल्लड़बाजी नहीं करनी अनुशासन के विच रहना। देखो जे आप हुल्लड़बाजी करांगे तां इह सारा गलत प्रभाव बजाऊगा। आपां की करना आपां देखो ये सेंटर सरकार तक आवाज पहुंचाउणी है जदों के पंजाब के नौजवान सारे आप नौजवान अगे होके लड़ाई लड़ांगे। जो पहला देखो पहला अपने बापू लड़ाई लड़ते धरनों के पहला अपने बापू जांदे सी हुण जिद्दण दे अपने नौजवान धरनों के पहुंचने शुरू होए नेगे सारिया सरकारां तक गल पहुंच गई। बस तुम सारे ने इस तरह ही नौजवानों ने साथ देना 25 तरीक नूं जिहड़ा प्रोग्राम है। सब तो वड्डी गल की है 25 तरीक नूं पंजाब बंद होना जिहड़ा 25 तरीक नूं पंजाब बंद होना जिहड़े जिहड़े नौजवान उत्थे मानसा पहुंचणगे वह कोशिश करियो भी 10 बजे तो पहला पहला असीं मानसा नूं पहुंच जाईए मानसा पहुंच जाईए तो क्योंकि जो 10 बजे तो बाद सारे जुड़ियां साड़ियां धरने स्टार्ट कर देणगियां। बाकी तुसीं जिहड़ियां जुड़ियां उहनां दे अपने धरने लगे होणगे मन के जल तुसीं उहनां नूं दस भी सकते हो भी असीं भी जूनियर दे रोस प्रदर्शन असीं भी अपने रोस प्रदर्शन दे विच जा रहे हैं असीं कोई होर काम लई नहीं जा रहे। ये सारा नूं मेरी बेनती है हाथ बन के नंबर एक दा अनुशासन दे विच रहना किसी ने अनुशासन भंग नहीं करना। नौजवान ने मानसा वाले मेरे पहला भरावां नूं बेनती है जिहड़े कि लोकल साडा मानसा दे बरनाले दे जिहड़े साडे पिंड नेगे जां इधरों साडे बठिंडे दे पिंड लगदे ने उहनां नूं मेरे भरावां नूं हाथ बन के बेनती इही है कि क्योंकि साडे मानसा बठिंडा दा थोड़ा ब्लड गर्म है थोड़ा ठंडे रहो कोई भी हुल्लड़बाजी ना करो। जो तुम हुल्लड़बाजी कर किसी ने भी करती बेइज्जती साड़ी होनी है क्योंकि मेन जिहड़ा सारा प्रोग्राम है सिद्धू बाई वालों लिखा गया मेन बेइज्जती इस विच बाई दी भी हो सकती है इस गल दे विच क्योंकि जिन्ने भी तुम बाई नूं प्यार करते हो तो सानू प्यार करते हो अनुशासन दे विच रहो। प्रशासन इको एक गल नोट करता उत्थे प्रशासन इको एक गल क्योंकि CID रिपोर्ट इको एक रिपोर्ट हुंदी हुंदी है आपां सारे कैमरे थल्ले आ सारे चैनलों तो उत्थों लाइव चलना। सब तो वड्डी गल इह आ जिहड़ी लाइव चलूगा जे किसी ने कोई भी गलती करती तो वह आपां नूं भुगतनी पैणी है। तो दूजी सब तो वड्डी जिहड़ी मैं गल दसना जिहड़े भरा साडे संगरूर तों आणगे ढल्लोंवाल हब वाले ने जिहड़े साडे भरा नेगे उन्हां कोले घट्टो घट 1200 झंडा बणिया पिया वह कल नूं तुहानूं शाम नूं तुसीं जिहड़े झंडियां नेगियां जिहड़ा अपना लोगो मेन बणिया होया नौजवान किसान एकता का लोगो आ तुसीं उत्थों वह झंडियां ला सकते हो कारां ते बन्न के झंडियां आयो। तीजी सब तो वड्डी गल है कि जिहड़े जिहड़े भरा पिंडां दे विच आउणगे तुसीं अपना अपना भी एक बैनर कढ़ा लो अपने पिंड का नाम लिखा होवे सानूं भी पता लगेगा भी साडे भरा भी आह पिंडां तों आ रहे नेगे। ते बाकी कुछ कु भरावां दे मैसेज सी भी दिल्ली जाओ दिल्ली भी जावांगे सारे किते जावांगे। मोदी सरकार दा हुण भाजना पईआं पईआं ना थोड़े दिनां दे विच विच मोदी दा बयान आ ही लो थोड़े दिनां दे विच विच मोदी दा बयान आ ही लो मोदी दा बयान आऊगा ते बिल सारे खारज होणगे। ते जे किसी कईआं नूं भरावां नूं नौजवानां नूं इस गल बारे नहीं पता भी ये बिल की नेगे मैं देखिया कई बाहर अंदर साडे बाहरले कंट्रीआं दे विच साडे भरा बैठे नेगे मैं उन्हां नूं दसना चाहुंदा जिहड़े ये बिल नेगे जिवें कि पंजाब दा जिहड़ा MSP आ मंडी बोर्ड आ जिहड़ा उह खत्म किया जा रहा है बिल्कुल खत्म किया जा रहा है। जिवें कि कईआं नूं कई जिवें हुण भाजपा दे गलत गमराह करी जांदे नेगे भी इह बिलां नाल कुछ नहीं होण वाला। मैं उन्हां नूं सवाल जवाब पुछना चाहुंदा जिवें साडी कणक ते जिहड़ी झोन आ जिवें साडा गन्ने दी फसल आ मक्की दी फसल आ नरमे दी फसल आ अज्ज नरमे दा जिवें साडा बठिंडा मानसा दे विच नरमा वेचदा अज्ज नरमे दा रेट 5500 रुपये है सानू की रेट मिलदा नरमे दा रेट आ जिहड़ा 5500 रुपये सानू 4545 रुपये सानू नरमा मिलदा। ते जिवें कि साडे गन्ने दी मैं फसल दी गल करां धूरी सुगर मिल दी गल करां सति श्री अकाल बाई जी रल मिल के अपना मेरा ख्याल है समा हुण टाइम है हुण अपना फर्ज बनदा आपां सारे आपदा फर्ज निभाईए। सिद्धू मैं तुसी अपना भाई अरनेत कौर वाला सारे वीर भरा कट्ठे आ बाकी सारे भरा अपने नाल ने सो आपां इस चीज़ नूं जिहड़ी आपां हुण अलीकी है जो कि प्लानिंग चल रही है पिछले काफी दिनों तो इहनूं नेपरे चाढ़ना 25 तरीक आ गई सारे तकड़े हो जाओ
ਤੇ ਬਹੁਤ ਖੁਸ਼ੀ ਹੁੰਦੀ ਆ। ਮੈਂ ਪਹਿਲਾਂ ਵੀ ਬਾਈ ਤੁਹਾਡਾ ਲਾਈਵ ਦੇਖਦਾ ਹੁੰਦਾ ਜਾਂ ਪਹਿਲਾਂ ਵੀ ਮੈਂ ਤੁਹਾਨੂੰ ਪਿਛਲੇ ਦਿਨ ਹੀ ਦੇਖਿਆ, ਤੁਸੀਂ ਬਹੁਤ ਐਕਟਿਵ ਹੋ ਕਿਸਾਨਾਂ ਦੇ ਉਹਨੂੰ ਲੈ ਕੇ, ਕਿਉਂਕਿ ਯਾਰ ਆਪਾਂ ਉਹ ਪਰਿਵਾਰਾਂ ਚੋਂ ਆਏ ਹਾਂ, ਆਪਾਂ ਉਹ ਚੀਜ਼ਾਂ ਦੇਖੀਆਂ ਨੇ, ਉਹ ਚੀਜ਼ਾਂ ਹੰਡਿਆਈਆਂ ਨੇ, ਤੇ ਆਪਾਂ ਨੂੰ ਉਹ ਹੱਕ ਬਣਦਾ, ਆਪਣਾ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣਿਆਂ ਲਈ ਹੀ ਅੱਗੇ ਆ ਰਹੇ ਹਾਂ ਯਾਰ, ਆਪਾਂ ਕਿਹੜਾ ਕਿਸੇ ਹੋਰ ਲਈ ਅੱਗੇ ਆ ਰਹੇ ਹਾਂ। ਆਪਣੇ ਹੀ ਭਰਾ ਨੇ, ਆਪਣੇ ਹੀ ਹੱਕ ਖੋਏ ਜਾ ਰਹੇ ਨੇ, ਆਪਣਾ ਹੀ ਸਿਸਟਮ ਆ। ਸੋ ਮੈਨੂੰ ਲੱਗਦਾ ਵੀ ਬਹੁਤ ਵਧੀਆ, ਆਪਾਂ ਸਾਰੇ ਨੌਜਵਾਨ ਜਿਹੜੀ ਕਿਸਾਨ ਏਕਤਾ, ਸਾਰਾ ਜਿਹੜਾ ਯੰਗ ਬਲੱਡ ਆ, ਸਾਰੀ ਜਿਹੜੀ ਯੂਥ ਆ, ਉਹਨੂੰ ਮੈਂ ਅੱਜ ਤੁਹਾਡੇ ਲਾਈਵ ਥਰੂ ਜਿਹੜਾ ਰਿਕੁਐਸਟ ਕਰਦਾ ਕਿ ਇਕੱਠੇ ਹੋਣ ਦਾ ਟਾਈਮ ਆ ਮੇਰੇ ਵੀਰੋ, ਤਕੜੇ ਹੋਣ ਦਾ ਟਾਈਮ ਹੈ। ਕੋਈ ਇਹ ਨਾ ਸੋਚੇ ਕਿ ਇਹ ਕਿਸਾਨ ਵਿਰੋਧੀ ਬਿੱਲ ਹੈ, ਇਹ ਬਿੱਲ ਲੋਕ ਵਿਰੋਧੀ ਬਿੱਲ ਹੈ। ਇਹ ਚੀਜ਼ਾਂ ਕਾਫੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਵਿੱਚੋਂ ਲੋਕਾਂ ਦੇ ਮਿਸਿੰਗ ਨੇ, ਉਹ ਕਲੀਅਰ ਮੈਂ ਕਰ ਦੇਣਾ ਚਾਹੁੰਦਾ, ਬਾਕੀ ਭਾਣਾ ਵੀ ਕਰਦਾ ਕਿ ਹਰ ਇੱਕ ਚੀਜ਼ ਤੇ ਇਸ ਚੀਜ਼ ਦਾ ਇੰਪੈਕਟ ਪੈਣਾ। ਕੋਈ ਵੀ ਵੀਰ ਭਰਾ ਇੱਦਾਂ ਨਾ ਸੋਚੇ ਕਿ ਯਾਰ, ਕਈ ਬੰਦੇ ਘਰੇ ਬਹਿ ਕੇ ਮੈਂ ਦੇਖਦਾ ਸੋਚ ਰਿਹਾ ਯਾਰ ਉਹ ਕਿਸਾਨਾਂ ਦੀ ਗੱਲ ਆ, ਸਾਡਾ ਤਾਂ ਕੰਮ ਹੋਰ ਆ, ਸਾਡਾ ਤਾਂ ਕਿੱਤਾ ਹੋਰ ਆ, ਆਪਣੇ ਤੇ ਥੋੜੋ ਬਾਈ ਫਰਕ ਪੈਣਾ, ਛੱਡੋ ਯਾਰ ਆਪਾਂ ਕੀ ਕਰਨਾ ਧਰਨੇ ਤੇ। ਇਹੋ ਜਿਹੀ ਕੋਈ ਗੱਲ ਨੀ ਮੇਰੇ ਵੀਰੋ, ਸਾਰਿਆਂ ਦੇ ਕਿੱਤਿਆਂ ਤੇ, ਸਾਰਿਆਂ ਦੇ ਕੰਮਾਂ ਤੇ, ਸਾਰਿਆਂ ਦੇ ਬਿਜ਼ਨਸ ਤੇ ਇਸ ਚੀਜ਼ ਨੇ ਅਸਰ ਪਾਉਣਾ, ਤੁਸੀਂ ਇਸ ਚੀਜ਼ ਨੂੰ ਸਮਝੋ। ਸੋ ਇੰਨੀ ਮਿਹਨਤ ਕਰਕੇ ਹੱਡ ਭੰਨਦਾ ਕਿਸਾਨ, ਸਾਰੀ ਦਿਹਾੜੀ ਆਪਦਾ ਢਿੱਡ ਘੁੱਟ ਕੇ ਫਸਲਾਂ ਨੂੰ ਦਿੰਦਾ, ਤੇ ਜੇ ਉਹਦਾ ਹੀ ਉਹਨੂੰ ਮੁੱਲ ਨੀ ਮਿਲਦਾ, ਉੱਥੇ ਹੀ ਉਹਨੂੰ ਕੁਐਸਚਨ ਕੀਤਾ ਜਾਂਦਾ, ਤਾਂ ਫਿਰ ਯਾਰ ਮੈਨੂੰ ਥੋੜੀ ਜਿਹੀ ਹੈਰਾਨੀ ਹੁੰਦੀ ਹੈ। ਇੱਕ ਨਾ ਬਾਈ ਅੰਮ੍ਰਿਤ, ਮੈਂ ਬਾਈ ਗੱਲ ਕਰ ਰਹੀ ਸੀ, ਗੱਲ ਇਹ ਕਰਨੀ ਸੀ ਨੌਜਵਾਨਾਂ ਨੇ ਜਿਹੜੇ 25 ਤਰੀਕ ਨੂੰ ਆਉਣਗੇ, ਕਿਉਂਕਿ ਆਪਣਾ ਜੰਗ ਬਲਾਡਾ ਅਨੁਸ਼ਾਸਨ ਕਈ ਨੌਜਵਾਨ ਭੰਗ ਕਰ ਜਾਂਦੇ ਨੇ, ਉਹਦੇ ਆਪਾਂ ਨੂੰ ਬਹੁਤ ਵੱਡਾ ਇਫੈਕਟ ਪੈਂਦਾ। ਜਿਵੇਂ ਕਿ ਆਪਾਂ ਆਪਣੇ ਬਾਪੂਆਂ ਨੇ ਧਰਨੇ ਦੇਖੇ ਨੇ, ਉਹ ਅਨੁਸ਼ਾਸਨ ਨੀ ਭੰਗ ਕਰਦੇ ਬਾਈ। ਹਾਂ ਬਿਲਕੁਲ ਸਹੀ ਗੱਲ ਹੈ, ਇਹ ਆਪਾਂ ਵੱਡੀ ਗੱਲ ਇਹੀ ਰਿਕਾਰਡ ਕਰ ਰਹੇ ਹਾਂ ਵੀ ਅਨੁਸ਼ਾਸਨ ਨਹੀਂ ਕਿਸੇ ਨੇ ਭੰਗ ਕਰਨਾ। ਸਾਰਿਆਂ ਨੂੰ ਬੇਨਤੀ ਹੈ, ਭਾਨਾ ਬਾਈ ਬੇਨਤੀ ਕਰਕੇ ਹਟਿਆ, ਹੁਣ ਮੈਂ ਵੀ ਬੇਨਤੀ ਕਰਦਾ ਹੱਥ ਜੋੜ ਕੇ, ਮੇਰਾ ਵੀਰ ਉੱਥੇ ਸਨੈਪਚੈਟਾਂ ਸਟੋਰੀਆਂ ਪਾਉਣ ਨਹੀਂ ਚੱਲੇ, ਆਪਾਂ ਉੱਥੇ ਇੱਕ ਮਕਸਦ ਨੂੰ ਚੱਲੇ ਹਾਂ, ਆਪਾਂ ਲਿਮਿਟ 'ਚ ਰਹਿਣਾ, ਆਪਾਂ ਜੋ ਆਪਾਂ ਨੂੰ ਪ੍ਰਸ਼ਾਸਨ ਅਲਾਓ ਕਰ ਰਿਹਾ, ਪੀਸਫੁੱਲ ਪ੍ਰੋਟੈਸਟ ਦਾ ਆਪਾਂ ਨੂੰ ਮਿਲਿਆ, ਪੀਸਫੁੱਲ ਪ੍ਰੋਟੈਸਟ ਕਰਨਾ, ਜਿਹਨੂੰ ਸ਼ਾਂਤਮਈ ਵਿਰੋਧ ਕਿਹਾ ਜਾਂਦਾ ਉਹ ਆਪਾਂ ਕਰਨਾ, ਆਪਣਾ ਆਪਣਾ ਫਰਜ਼ ਨਿਭਾਉਣਾ। ਮੇਰਾ ਵੀਰ ਜੋ ਹੁੱਲੜਬਾਜ਼ੀ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਮੇਰਾ ਵੀਰ ਆਪਦੀ ਸੋਚ ਤਿਆਗ ਕੇ ਆਵੇ, ਮੇਰੀ ਰਿਕੁਐਸਟ ਹੈ, ਕਿਉਂਕਿ ਇਹ ਬਹੁਤ ਸੀਰੀਅਸ ਮੁੱਦਾ, ਇਹ ਕੋਈ ਮਜ਼ਾਕ ਵਾਲਾ ਜਾਂ ਇਹ ਕੋਈ ਉਹ ਨੀਗਾ ਕਿ ਕਿਸੇ ਦੇ ਵਿਆਹ 'ਚ ਗਏ ਉੱਥੇ ਦਾਰੂ ਪੀ ਕੇ ਰੌਲਾ ਪਾ ਲਿਆ, ਖਰੂ ਪਾ ਲਿਆ, ਉੱਥੇ ਦਸ ਸਾਰੇ ਚੈਨਲ ਲਾਈਵ ਕਰਨਗੇ, ਬਹੁਤ ਸਾਰਾ ਚੈਨਲਾਂ ਦਾ ਫੋਨ ਆ ਚੁੱਕੇ ਨੇ, ਸਾਰਿਆਂ ਦਾ ਲਾਈਵ ਚੱਲਣਾ। ਦੂਜੀ ਗੱਲ ਇਹਦੇ ਵਿੱਚ ਇੱਕ ਹੋਰ ਅਸੀਂ ਕਹਿਣ ਲਈ ਜਾ ਰਹੇ ਸੀਗੇ ਵੀ ਆਪਣਾ ਜਿਵੇਂ ਵੀ ਜਿਹੜੇ ਵੀ ਨੌਜਵਾਨ ਆਉਣਗੇ ਵੀ ਉਹ ਸਾਰੇ ਮੰਨ ਕੇ ਚੱਲ ਵੀ ਉਹ ਵੀ 10 ਵਜੇ ਤੋਂ ਪਹਿਲਾਂ ਆਉਣ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਨਾ ਕਈ ਵਾਰੀ ਆਪਣਾ ਉਹ ਹੋ ਰਿਹਾ ਪਾ ਰਿਹਾ, ਸਾਰੇ ਆਪਣੇ ਪਿੰਡਾਂ ਦੇ ਵਿੱਚ ਰੁਕਣਾ ਨਾ, ਕਿਸਾਨ ਯੂਨੀਅਨ ਵੱਲੋਂ ਸਾਰੇ ਥਾਵਾਂ ਦੀ ਧਰਨੇ ਨੇਗੇ ਆਪਣੇ। ਬਿਲਕੁਲ ਯਾਰ, ਜੋ 10 ਵਜੇ ਤੋਂ ਪਹਿਲਾਂ ਪਹਿਲਾਂ ਸਦਿਆ ਉਸ ਵਕਤ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਪਹੁੰਚਣਾ ਸਾਰਿਆਂ ਨੇ, ਅਸੀਂ ਵੀ ਸਾਰੇ ਉੱਥੇ ਹੋਵਾਂਗੇ। ਐਂਡ ਸਾਰੇ ਇੱਕ ਗੱਲ ਹੋਰ ਕਰਨੀ ਸੀ ਵੀ ਜਿਹੜੇ ਨੌਜਵਾਨ ਆਉਣਗੇ, ਜਿਵੇਂ ਕਿ ਦੇਖੋ ਆਪਾਂ ਆਮ ਲੋਕਾਂ ਵਾਂਗੂ ਬਹਿਣਾ ਵੀ ਫੋਟੋਆਂ ਵਾਲੀ ਗੱਲ ਕਹਿਣੀ ਸੀਗੀ ਸਾਰੇ ਨੌਜਵਾਨਾਂ ਨੂੰ ਵੀ ਕਿਸੇ ਨੇ ਫੋਟੋ ਖਿਚਾਉਣ ਦਾ ਨੀ ਕਰਨਾ, ਕਿਉਂਕਿ ਆਪਾਂ ਉੱਥੇ ਆਮ ਹੀ ਆ ਸਾਰੇ, ਉੱਥੇ ਫੋਟੋਆਂ ਖਿਚਾਉਣ ਦੀ ਨੌਜਵਾਨਾਂ ਨੂੰ ਹੋ ਜਾਂਦੀ ਆ, ਉਹ ਵੀ ਸਾਰੇ ਨਿਊਜ਼ ਚੈਨਲ ਵਾਲੇ ਨੋਟ ਕਰਨਗੇ, ਫੋਟੋਆਂ ਖਿਚਾਉਣ ਨੂੰ ਨੌਜਵਾਨ ਭੱਜਣਗੇ, ਉਹਨਾਂ ਨੂੰ ਇਹ ਵੀ ਗੱਲ ਕਹੋ ਬਾਈ ਜੀ। ਬਿਲਕੁਲ, ਇੱਕ ਬਾਈ ਰਿਕੁਐਸਟ ਹੈ ਕਿ ਆਪਾਂ ਐਜ਼ ਐਨ ਆਰਟਿਸਟ ਜਾਂ ਕਲਾਕਾਰ ਬਣ ਕੇ ਧਰਨੇ ਤੇ ਨਹੀਂ ਆ ਰਹੇ, ਆਪਾਂ ਆਪਦੇ ਕਿਸਾਨ ਭਰਾ ਜਿਹੜੇ ਸਾਡੇ ਪਰਿਵਾਰਾਂ ਖਾਤਰ, ਹੱਕਾਂ ਖਾਤਰ ਆਪਦੇ ਸੜਕਾਂ ਤੇ ਬੈਠੇ ਨੇ ਪਿਛਲੇ 10-15 ਦਿਨਾਂ ਤੋਂ ਜੋ ਕੁਛ ਹੋ ਰਿਹਾ, ਆਪਾਂ ਉਹਨਾਂ ਦੀ ਸਪੋਰਟ 'ਚ ਉਤਰੇ ਹਾਂ। ਤੋ ਮੇਰਾ ਭਰਾ ਇੱਕ ਰਿਕੁਐਸਟ ਆ ਸਾਰਿਆਂ ਨੂੰ ਕਿ ਕੋਈ ਕੱਲ੍ਹ ਨੂੰ ਇਹ ਨਾ ਸੋਚੇ ਫੋਟੋ ਕਰਾਉਣੀ ਸੀ, ਫੋਟੋ ਨਹੀਂ ਹੋਈ, ਐਂ ਨਹੀਂ ਵਾਹ ਨਹੀਂ, ਉਹ ਚੀਜ਼ਾਂ ਨੂੰ ਕਿ ਸਿੱਧੂ ਜੀ ਕੀ ਹਾਲ ਚਾਲ, ਕੀ ਹਾਲ ਚਾਲ ਬਾਈ, ਕੀ ਹਾਲ ਚਾਲ, ਸਾਰਿਆਂ ਨੂੰ ਇਹੀ ਕਿਹਾ ਜਾ ਰਿਹਾ ਕਿ ਆਪਾਂ ਫੋਟੋ ਵਾਲਾ ਸਿਸਟਮ, ਸਨੈਪਚੈਟ ਸਟੋਰੀ ਵਾਲਾ ਸਿਸਟਮ ਅਵੋਇਡ ਕਰਨ, ਕਿਉਂਕਿ ਇੱਕ ਸੀਰੀਅਸ ਮੁੱਦਾ ਹੈ, ਆਪਾਂ ਇੱਕ ਸੀਰੀਅਸ ਮੁੱਦੇ ਤੇ ਇਕੱਠੇ ਹੋਏ ਹਾਂ। ਉੱਥੇ ਆਪਾਂ ਇੱਕ ਕਿਸਾਨ ਦੇ ਪੁੱਤ ਬਣ ਕੇ, ਜ਼ਮੀਨਦਾਰਾਂ ਦਾ ਪੁੱਤ ਬਣ ਕੇ ਉੱਥੇ ਸਾਰੇ ਪਹੁੰਚ ਰਹੇ ਹਾਂ, ਉੱਦਾਂ ਹੀ ਬਿਹੇਵ ਕਰਨਾ ਸਾਰਿਆਂ ਨੇ। ਤੁਸੀਂ ਸਾਥ ਦਿਓਗੇ, ਤੁਸੀਂ ਸਾਰੇ ਸਾਥ ਦਿਓਗੇ, ਸਾਡੇ ਵੀ ਦਿਲ ਦਾ ਹੌਸਲਾ ਵਧੂਗਾ, ਹਰ ਉਸ ਮੁੱਦੇ ਤੇ ਬੋਲਾਂਗੇ, ਹਰ ਉਸ ਮੁੱਦੇ ਤੇ ਆਵਾਂਗੇ, ਹਰ ਉਸ ਮੁੱਦੇ ਤੇ ਖੜਾਂਗੇ ਜਿੱਥੇ ਖੜਾਉਂਗੇ। ਸੋ ਤੁਸੀਂ ਸਾਥ ਦੇਣਾ, ਜਦੋਂ ਸਾਥ ਨਹੀਂ ਮਿਲਦਾ ਤਾਂ ਫਿਰ ਰਖਿਆਈ ਆ ਜਾਂਦੀ ਹੈ। ਸਾਰਿਆਂ ਨੂੰ ਰਿਕੁਐਸਟ ਹੈ, ਸਿੱਧੂ ਇੱਕ ਵਾਰੀ ਤੂੰ ਵੀ ਯਾਰ ਸਾਰਾ ਮੇਰਾ ਵੀ ਸਾਰਿਆਂ ਨੂੰ ਬਰੀਫ ਕਰ। ਪਹਿਲੀ ਗੱਲ ਤਾਂ ਬਾਈ ਸਾਰਿਆਂ ਨੂੰ ਮੈਂ ਇਹੀ ਕਹਿਣਾ ਗਾ ਵੀ ਜਿੰਨੇ ਵੀ ਭਰਾ ਜੁੜੇ ਹੋਏ ਸਾਡੇ ਨਾਲ, ਅੰਮ੍ਰਿਤ ਵੀਰ ਹੋ ਗਿਆ, ਪੂਰ ਵਾਲਾ ਵੀਰ ਹੋ ਗਿਆ, ਹਨਾ,
ਨੇ ਹੋ ਗਿਆ ਸਾਰੇ ਜਿੰਨੇ ਭਰਾ ਭਾਨਾ ਹੋ ਗਿਆ ਹਨਾ ਸਾਰੇ ਜਿੰਨੇ ਵੀ ਭਰਾ ਛੋਟੇ ਵੱਡੇ ਭਾਈ ਨੇ ਸਾਡੇ ਸਾਰੇ ਹਨਾ ਮੈਂ ਪਹਿਲਾਂ ਥੋੜ੍ਹਾ ਸਾਰਾ ਸ਼ੁਕਰੀਆ ਦਾ ਕਰਦਾ ਬਈ ਵੀ ਜੋ ਵੀ ਆਪਾਂ ਉਪਰਾਲਾ ਕੀਤਾ ਤੁਸੀਂ ਸਾਡੇ ਨਾਲ ਖੜੇ ਹੋ ਸਭ ਤੋਂ ਵੱਡੀ ਗੱਲ ਤਾਂ ਇਹ ਹਨਾ ਦੂਜੀ ਗੱਲ ਸਭ ਤੋਂ ਵੱਡਾ ਯਾਨੀ ਕਿ ਆਪਾਂ ਥੈਂਕ ਯੂ ਕਰਦੇ ਜਿੰਨੇ ਵੀ ਆਪਣੀ ਖਲਕਤ ਜਨਤਾ ਜਿੰਨੇ ਵੀ ਆਪਣੇ ਭੈਣ ਭਰਾ ਜਿੰਨੇ ਵੀ ਸਾਨੂੰ ਪਿਆਰ ਕਰਦੇ ਉੱਥੇ ਆਉਣਗੇ ਦੇਖੋ ਬਈ ਅਸੀਂ ਦੇਖੋ ਨਾ ਤਾਂ ਆਪਾਂ ਸਟਾਰ ਕਲਾਕਾਰ ਪਹਿਲਾਂ ਸੀ ਸਟਾਰ ਕਲਾਕਾਰ ਹੋਵਾਂਗੇ ਆਪਦੀ ਫੀਲਡ ਦੇ ਵਿੱਚ ਹਨਾ ਸਭ ਤੋਂ ਪਹਿਲਾਂ ਅਸੀਂ ਕਿਸਾਨ ਹਾਂ ਠੀਕ ਹੈ ਕਿਸਾਨਾਂ ਦੇ ਮੁੰਡੇ ਹਾਂ ਠੀਕ ਹੈ ਜੱਟ ਹਾਂ ਠੀਕ ਹੈ ਨਾ ਤੇ ਵੀ ਇਹ ਉੱਥੇ ਸਾਨੂੰ ਇਹ ਫੀਲਿੰਗ ਨਾ ਦਵਾਇਓ ਵੀ ਫੋਨ ਕੱਢ ਲਿਆ ਫੋਟੋ ਕੱਢਦਾ ਇੱਕ ਦਿਨ ਖਾਤਰ ਫੋਨ ਫੋਟੋ ਵੀ ਨਾ ਸਾੜ ਸਕਦੇ ਹਾਂ ਠੀਕ ਹੈ ਮੇਰਾ ਬਿਲਕੁਲ ਜੇਬ ਚੋਂ ਮੋਬਾਈਲ ਨਾ ਕੱਢਿਓ ਠੀਕ ਹੈ ਨਾ ਉੱਥੇ ਆਪਾਂ ਐਜ਼ ਆ ਕਿਸਾਨ ਹਨਾ ਐਜ਼ ਆਪਾਂ ਜੱਟ ਜ਼ਿਮੀਦਾਰ ਜਾਣਾ ਠੀਕ ਹੈ ਇਸੇ ਫੀਲਿੰਗ ਦੇ ਮਾਰੇ ਅਸੀਂ ਪਹਿਲਾਂ ਨਹੀਂ ਗਏ ਠੀਕ ਹੈ ਜੇ ਅਸੀਂ ਉੱਥੇ ਜਾ ਕੇ ਆਪਾਂ ਆਹ ਫੋਟੋਆਂ ਖਿੱਚਣੀਆਂ ਫਿਰ ਕੋਈ ਆਪਣਾ ਦਮ ਨੀ ਜਿਹਨੇ ਫੋਟੋ ਖਿੱਚਣੀ ਹੈ ਬਈ ਉਹਦੇ ਮੈਨੂੰ ਨਾ ਹੀ ਆਇਓ ਆਪਦੀ ਜੇਬ ਚ ਪਵਾ ਕੇ ਮੋਬਾਈਲ ਆਪਦਾ ਘਰੇ ਖਿੱਚ ਚੱਲੋ ਬਈ ਹਨਾ ਉਸ ਚੀਜ਼ ਦਾ ਕੋਈ ਤੰਤ ਨਹੀਂ ਕਿਉਂਕਿ ਕੋਈ ਇਹ ਆਪਾਂ ਖੁਸ਼ੀ ਸਮਾਗਮ ਤੇ ਤਾਂ ਜਾ ਨਹੀਂ ਰਹੇ ਵੀ ਕੋਈ ਆਪਾਂ ਉੱਥੇ ਕੋਈ ਕੱਟ ਕਰਕੇ ਆਪਾਂ ਨੱਚਣਾ ਟੱਪਣਾ ਠੀਕ ਹੈ ਨਾ ਵੀ ਉੱਥੇ ਸ਼ਾਂਤਮਈ ਇੱਕ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਹੈ ਸਾਰੇ ਚੈਨਲਾਂ ਠੀਕ ਹੈ ਉਹ ਸਾਡਾ ਹੱਕ ਬਣਦਾ ਸਾਡੀ ਰਿਸਪੋਂਸੀਬਿਲਟੀ ਹੈ ਠੀਕ ਹੈ ਜਿਹੜੀ ਸਾਨੂੰ ਸਮਝਣੀ ਚਾਹੀਦੀ ਹੈ ਸਾਰਿਆਂ ਨੂੰ ਕਿਉਂਕਿ ਅਸੀਂ ਕੋਈ ਸਾਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ ਹੈਗੀ ਜਾਂ ਕਿਸੇ ਨਾਲ ਕੋਈ ਸਾਨੂੰ ਈਰਖਾ ਨਹੀਂ ਵੀ ਅਸੀਂ ਕੋਈ ਆਪਣਾ ਨਾਰਾ ਅੱਡ ਬਣਾਇਆ ਜਾਂ ਕੁਛ ਹੋਰ ਬਣਾਇਆ ਨਾਰਾ ਬਣਾਉਣ ਦਾ ਮਤਲਬ ਇਹ ਹੈ ਨੌਜਵਾਨ ਅਸੀਂ ਖੁਦ ਨੌਜਵਾਨ ਠੀਕ ਹੈ 26-26 ਸਾਲ ਸਾਡੀ ਸਾਰਿਆਂ ਦੀ ਉਮਰ ਹੈ ਤੇ ਸਾਨੂੰ ਸੁਣਨ ਵਾਲੇ ਵੀ ਮੋਸਟ ਆਫ ਦਾ ਜਿੰਨੇ ਵੀ ਮੋਸਟ ਪ੍ਰੋਬੇਬਲੀ ਜਿੰਨੇ ਬੰਦੇ ਹੈਗੇ ਸਾਰੇ ਨੌਜਵਾਨ ਨੇ ਠੀਕ ਹੈ ਠੀਕ ਹੈ ਹੁਣ ਤੱਕ ਸਾਰੇ ਥਾਂ ਤੇ ਇਹ ਸਾਡੇ ਬਜ਼ੁਰਗ ਸੰਘਰਸ਼ ਕਰ ਰਹੇ ਨੇ ਸਾਡਾ ਇਸ ਜਿਹੜਾ ਸੰਘਰਸ਼ ਕਰਨ ਦਾ ਜਾਂ ਰੋਸ ਮਾਰਚ ਕਰਨ ਦਾ ਮੇਨ ਮੁੱਦਾ ਕੀ ਹੈ ਮੇਨ ਮੁੱਦਾ ਇਹ ਹੈ ਵੀ ਜਿੰਨੇ ਵੀ ਸਾਨੂੰ ਭਾਈ ਨੌਜਵਾਨ ਸੁਣਦੇ ਹੋ ਹੁਣ ਤੱਕ ਬਜ਼ੁਰਗਾਂ ਨੇ ਸਾਡੇ ਚਾਚਿਆਂ ਤਾਇਆਂ ਨੇ ਮਾਸੀਆਂ ਨੇ ਚਾਚੀਆਂ ਨੇ ਧਰਨੇ ਲਾਏ ਨੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਭਰਾ ਵੀ ਸਾਰਾ ਜਿੰਨਾ ਯੂਥ ਹੈ ਸਾਡਾ ਉੱਥੇ ਧਰਨੇ ਤੇ ਪਹੁੰਚੇ ਤੇ ਕੁੱਲ ਦੁਨੀਆਂ ਨੂੰ ਪਤਾ ਲੱਗੇ ਵੀ ਸਿਰਫ ਇਹਨਾਂ ਦੇ ਬਜ਼ੁਰਗ ਨਹੀਂ ਹੱਕਾਂ ਵਾਸਤੇ ਜਾਗਰੂਕ ਹੈ ਕਿ ਇਹਨਾਂ ਦੇ ਨੌਜਵਾਨ ਵੀ ਜਾਗਰੂਕ ਨੇ ਇੱਕ ਗੱਲ ਹੋਰ ਕਹੋ ਜੀ ਬਾਈ ਨਾ ਕਰੋ ਕੋਈ ਦਿੱਕਤ ਨੀ ਖੁੱਲੇ ਕਰਿਓ ਜਦੋਂ ਮਰਜ਼ੀ ਕਰਿਓ ਠੀਕ ਹੈ ਨਾ ਖੁੱਲਾ ਟਾਈਮ ਆ ਮੁੜ ਕੇ ਆਹ ਸਿਸਟਮ ਰੌਲਾ ਨਿਬੇੜ ਲਓ ਜਿਹਨੇ ਕਰਨਾ ਹੋਇਆ ਜਮਾਂ ਕਹਿ ਕੇ ਕਹਿਣਾ ਜਿਹਨੇ ਕਰਨਾ ਹੋਇਆ ਕਰਿਓ ਜਵਾਬ ਵੀ ਦੇਵਾਂਗੇ ਕੋਈ ਦਿੱਕਤ ਨੀ ਪਰ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਹੁਣ ਆਪਣੀ ਲੜਾਈ ਕੁਛ ਹੋਰ ਹੈ ਬਾਈ ਠੀਕ ਹੈ ਆਹ ਦੁੱਖੀ ਗੱਲਾਂ ਪਿੱਛੇ ਸਾਰੀ ਜ਼ਿੰਦਗੀ ਲੜਦੇ ਰਵਾਂਗੇ ਉਹਦਾ ਕੋਈ ਫਾਇਦਾ ਨਹੀਂ ਠੀਕ ਹੈ ਨਾ ਬਾਈ ਅਸੀਂ ਕੋਈ ਕੰਟਰੋਵਰਸੀਆਂ ਸਾਨੂੰ ਨਾ ਇਸ ਚੀਜ਼ ਦੀ ਘਬਰਾਹਟ ਹੈ ਠੀਕ ਹੈ ਸਾਰਿਆਂ ਨੂੰ ਸੁਭਾਅ ਦਾ ਪਤਾ ਆਪਣੇ ਦਾ ਠੀਕ ਹੈ ਨਾ ਆਪਾਂ ਇਸ ਚੀਜ਼ ਤੋਂ ਕਦੇ ਦਵੇ ਹਾਂ ਜਾਂ ਆਪਾਂ ਨੂੰ ਕੋਈ ਕਮੈਂਟਾਂ ਕਮੁੰਟਾਂ ਦਾ ਆਪਾਂ ਨੂੰ ਚੱਕਰ ਕੋਈ ਨਹੀਂ ਠੀਕ ਹੈ ਨਾ ਹੀ ਆਪਾਂ ਇਸ ਜੇ ਇਕੱਲੇ ਨਾਮ ਲਾਉਣ ਖਾਤਰ ਜਾਂ ਅਸੀਂ ਇਹ ਕਰਦੇ ਸਿਸਟਮ ਕਰਦੇ ਸੀ ਵੀ ਸਾਡੇ ਕੋਈ ਦਿਮਾਗ ਦੇ ਉੱਤੇ ਕੋਈ ਕੁਛ ਲਿਖਿਆ ਗਲਤ ਤਾਂ ਲਿਖਿਆ ਨਹੀਂ ਹੋਇਆ ਹੈਗਾ ਵੀ ਇਹ ਤਾਂ ਅਸੀਂ ਤੁਰੇ ਫਿਰਦੇ ਨੇ ਹਨਾ ਠੀਕ ਹੈ ਅਸੀਂ ਆਪ ਇੱਥੇ ਰਹਿੰਦੇ ਹਾਂ ਠੀਕ ਆ ਪਿੰਡਾਂ ਦੇ ਵਿੱਚ ਰਹਿੰਦੇ ਹਾਂ ਆਪ ਆਪਦਾ ਕੰਮ ਹੱਥੀ ਕਰਦੇ ਹਾਂ ਠੀਕ ਹੈ ਸਾਨੂੰ ਮੁੜਕੇ ਦੀ ਕਦਰ ਦਾ ਪਤਾ ਵੀ ਮੁੜਕਾ ਕਿਵੇਂ ਆਉਂਦਾ ਠੀਕ ਹੈ ਤੇ ਉਹਦਾ ਮੁੱਲ ਕੀ ਹੈ ਠੀਕ ਹੈ ਅਸੀਂ ਸਾਡਾ ਆਪਦੇ ਮਨ ਦੇ ਵਿੱਚ ਰੋਸ ਹੈ ਠੀਕ ਹੈ ਅਸੀਂ ਤਾਂ ਕਰਕੇ ਜਾ ਰਹੇ ਹਾਂ ਨਾ ਸਾਨੂੰ ਪਬਲਿਸਿਟੀ ਦੀ ਪਰਵਾਹ ਹੈ ਨਾ ਸਾਨੂੰ ਕੰਟਰੋਵਰਸੀ ਦੀ ਪਰਵਾਹ ਤੇ ਨਾ ਹੀ ਅਸੀਂ ਉਸ ਚੀਜ਼ ਲਈ ਕਦੇ ਕੁਛ ਕੀਤਾ ਦੱਸ ਦਿੱਤਾ ਸਾਰਾ ਕੁਛ ਹੈ ਬਿਲਕੁਲ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿਣਾ ਵੀ ਬਈ ਜਿਹੜਾ ਤੁਸੀਂ ਆਹ ਫੁੱਟ ਪਾੜ ਪਾਉਣੀ ਹੈ ਜਦੋਂ ਮਰਜ਼ੀ ਪਾਓ ਕੋਈ ਦਿੱਕਤ ਨਹੀਂ ਹੈਗੀ ਪਰ ਇਸ ਵਕਤ ਸਾਡੀ ਲੜਾਈ ਕੁਛ ਹੋਰ ਹੈ ਠੀਕ ਹੈ ਅਸੀਂ ਇਸ ਚੀਜ਼ ਨਾਲ ਵਕਤ ਮੇਰਾ ਵੀਰ ਇਸ ਵਕਤ ਸਾਰੇ ਭਰਾਵਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਮੇਰੇ ਵੱਲੋਂ ਵੀ ਇਹ ਜਿਹੜੇ ਮੁੱਦੇ ਨੂੰ ਲੈ ਕੇ ਅੱਜ ਆਪਾਂ ਲਾਈਵ ਹੋਏ ਹਾਂ ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਇਕੱਠੇ ਹੋ ਰਹੇ ਹਾਂ ਉਹ ਮੁੱਦਾ ਹੀ ਟੋਟਲੀ ਸੈਪਰੇਟ ਹੈ ਉਹਦਾ ਕੋਈ ਇੰਡਸਟਰੀ ਨਾਲ ਕਿਸੇ ਬੰਦੇ ਨੂੰ ਕੋਈ ਉਹ ਕੱਲਾ ਮੇਰਾ ਨਹੀਂ ਕੋਈ ਉਹ ਆਪਣੇ ਸਾਰਿਆਂ ਦਾ ਇਕੱਲੇ ਭਾਨੇ ਦਾ ਨਹੀਂ ਉਹ ਸਾਡਾ ਸਾਰਿਆਂ ਦਾ ਮੁੱਦਾ ਹੈ ਠੀਕ ਹੈ ਆਖਰ ਤੋਂ ਰੋਟੀ ਤਾਂ ਸਾਰਿਆਂ ਦੀ ਖਾਣੀ ਹੈ ਇਹ ਰੋਟੀ ਦਾ ਮੁੱਦਾ ਹੈ ਬਿਲਕੁਲ ਠੀਕ ਹੈ ਨਾ ਵੀ ਇਹ ਮੁੱਦਾ ਹੈ ਕਿਸੇ ਦੀ ਪਬਲਿਸਿਟੀ ਨਹੀਂ ਲਓ ਜੀ ਮੈਂ ਸਾਰਿਆਂ ਨੂੰ ਇਹ ਚੀਜ਼ ਦੱਸਣੀ ਚਾਹੁੰਦਾ ਵੀ ਇਹ ਚੀਜ਼ ਵੀ ਦੱਸਣੀ ਚਾਹੁੰਦਾ ਵੀ ਬਾਈ ਜੇ ਅਸੀਂ ਇਹ ਅਲੱਗ ਤੌਰ ਤੇ ਕਰ ਰਹੇ ਹਾਂ ਤਾਂ ਇਹਦਾ ਵੀ ਇੱਕ ਰੀਜ਼ਨ ਹੈ ਠੀਕ ਹੈ ਨਾ ਅਸੀਂ ਕਿਸੇ ਪੋਲਿਟਿਕਸ ਦਾ ਕਿਸੇ ਪਾਰਟੀ ਦਾ ਕਿਸੇ ਯੂਨੀਅਨ ਦਾ ਅਸੀਂ ਹਿੱਸਾ ਕਿਉਂ ਨਹੀਂ ਬਣੇ ਕਿਉਂਕਿ ਅਸੀਂ ਯੰਗ ਜਨਰੇਸ਼ਨ ਆ ਬਾਈ ਠੀਕ ਹੈ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਕਿਸੇ ਦੀ ਆਪਸ ਪੋਲਿਟਿਕਸ ਚੱਲੇ ਜਾਂ ਅਸੀਂ ਕਿਸੇ ਈਰਖਾ ਦਾ ਹਿੱਸਾ ਬਣੀਏ ਠੀਕ ਹੈ ਸਾਡਾ ਅਲੱਗ ਧਰਮ ਦਾ ਅਲੱਗ ਰੱਖਣ ਦਾ ਅਲੱਗ ਰੋਸ ਮਾਰਚ ਰੱਖਣ ਦਾ ਸਾਡਾ ਇਹੀ ਹੈ ਨੌਜਵਾਨ ਕਿਸਾਨ ਏਕਤਾ ਰੱਖਣ ਦਾ ਮਤਲਬ ਇਹੀ ਹੈ ਵੀ ਇਹ ਧਰਨਾ ਨੌਜਵਾਨਾਂ ਦਾ ਠੀਕ ਹੈ ਇਹਦੇ ਚ ਕਿਸੇ ਪਾਰਟੀ ਦੀ ਨਾ ਅਕਾਲੀ ਦੀ ਨਾ ਕਾਂਗਰਸ ਦੀ ਨਾ ਆਮ ਦੀ ਨਾ ਕਿਸੇ ਹੋਰ ਦੀ ਨਾ ਕਿਸੇ ਯੂਨੀਅਨ ਦੀ ਸ਼ਮੂਲੀਅਤ ਨਹੀਂ ਹੋਣੀ ਸਿਰਫ ਕਿਸਾਨਾਂ ਦੀ ਤੇ ਨੌਜਵਾਨਾਂ ਦੀ ਸ਼ਮੂਲੀਅਤ ਹੋਊਗੀ ਠੀਕ ਹੈ ਨਾ ਅਸੀਂ ਜੇ ਤਾਂ ਅਸੀਂ ਨੰਬਰ ਕੁੱਟਣੇ ਹੁੰਦੇ ਬਾਈ
ਠੀਕ ਹੈ ਨਾ ਜੀ ਤਾਂ ਹੀ ਨੰਬਰ ਕੁੱਟਣੇ ਹੁੰਦੇ ਫਿਰ ਤਾਂ ਅਸੀਂ ਕਿਸੇ ਪਾਰਟੀ ਨਾਲ ਰਲ ਕੇ ਉਹਨਾਂ ਮੂਰੇ ਨਾਰੇ ਮਾਰਦੇ ਝੰਡੇ ਚੱਕ ਕੇ ਉਹਨਾਂ ਦੇ ਠੀਕ ਹੈ ਸਾਡਾ ਇੱਕ ਨਾਰਾ ਆਪਾਂ ਨੂੰ ਕੋਈ ਮਤਲਬ ਨਹੀਂ ਯਾਰ ਕਾਲੀਆਂ ਝੰਡੀਆਂ ਦੇਣ ਦਾ ਮਤਲਬ ਸਿਰਫ ਇਹੀ ਹੈ ਵੀ ਅਸੀਂ ਨੌਜਵਾਨ ਆ ਪੰਜਾਬ ਦਾ ਨੌਜਵਾਨ ਆ ਜਿਹਨੂੰ ਮੈਂ ਉਹ ਨੌਜਵਾਨ ਆ ਜਿਹਨੂੰ ਸਾਰੇ ਪੰਜਾਬ ਦੇ ਨੌਜਵਾਨ ਸੁਣਦੇ ਨੇ ਅਮਰਤ ਬਾਈ ਉਹ ਨੌਜਵਾਨ ਆ ਜਿਹਨੂੰ ਪੰਜਾਬ ਦੇ ਲੋਕ ਸੁਣਦੇ ਨੇ ਠੀਕ ਹੈ ਤੇ ਸਾਡੇ ਉਹ ਭਰਾ ਨੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਤੇ ਆਖਰੀ ਦਮ ਤੱਕ ਜਿੱਥੋਂ ਸਾਨੂੰ ਖੜਾਉਣਗੇ ਅਸੀਂ ਉੱਥੇ ਖੜਾਂਗੇ ਹੁਣ ਦੂਜੀ ਗੱਲ ਇਹ ਤਾਂ ਮੈਂ ਤੁਹਾਨੂੰ ਜਿਹੜੀ ਸੀਗੀ ਮੈਂ ਐਕਸਪਲੇਨ ਕੀਤੀ ਬਾਈ ਤੇ ਦੂਜੀ ਗੱਲ ਵੀਰੇ ਹੁਣ ਮੈਂ ਟਾਈਮਿੰਗਸ ਬਾਰੇ ਅਮਰਤ ਬਾਈ ਥੋੜਾ ਜਿਹਾ 10 ਮਿੰਟ ਦੇਵਾਂ ਫਿਰ ਮੈਂ ਤੁਹਾਨੂੰ 10 ਮਿੰਟ ਦਿੰਦਾ ਬੋਲਣ ਦੀ ਜੋ ਵੀ ਤੁਸੀਂ ਹਨਾ ਬੇਨਤੀ ਕਰ ਵੀ ਕਰਿਓ ਆਪਣੇ ਕੋਲ ਬਾਈ ਪ੍ਰਸ਼ਾਸਨ ਮੰਨਿਓ ਦੁਪਹਿਰ ਦੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੋਸ ਮਾਰਚ ਕਰਨ ਦੀ ਪਰਮਿਸ਼ਨ ਹੈ ਜੀ ਰੋਸ ਮਾਰਚ ਦੀ ਜਗ੍ਹਾ ਹੈਗੀ ਹੈ ਜੀ ਮਾਨਸਾ ਸ਼ਹਿਰ ਮੂਸਾ ਕੈਂਚੇ ਕਹਿੰਦੇ ਉਹਨੂੰ ਕਈ ਸਰਸਾ ਕੈਂਚੇ ਕਹਿੰਦੇ ਠੀਕ ਹੈ ਜਵਾਰ ਕੇ ਮੂਸਾ ਤੇ ਸਰੂਲਗੜ੍ਹ ਵਾਲਾ ਟੀ ਪੁਆਇੰਟ ਵੱਜਦਾ ਜੀ ਉੱਥੇ ਆਪਣਾ ਯਾਨੀ ਕਿ ਧਰਨਾ ਹੋਊਗਾ ਬਾਹਲੀ ਗੱਲ ਹੋਊਗੀ ਉੱਥੇ ਜਾ ਕੇ ਤੁਹਾਨੂੰ ਅਸੀਂ ਵੀਡੀਓ ਵੀ ਪਾ ਦਿਆਂਗੇ ਇੱਕ ਵੀ ਭਾਈ ਆਹ ਜਗ੍ਹਾ ਇੱਥੇ ਮਿਲਣਾ ਦੂਜੀ ਗੱਲ ਬਾਈ 12 ਤੋਂ 3 ਤੱਕ ਆਪਣੀ ਪਰਮਿਸ਼ਨ ਹੈ ਸਾਰੇ ਬੰਦੇ ਮੇਕ ਸ਼ੋਰ ਕਰਿਓ ਬਾਈ 10 ਵਜੇ ਤੋਂ ਪਹਿਲਾਂ ਉੱਥੇ ਸਾਰੇ ਜਾਣੇ ਹੋਣ ਠੀਕ ਹੈ ਨਾ ਆਪਾਂ ਸਾਰੀ ਚੀਜ਼ ਅਨੁਸ਼ਾਸਨ ਤੇ ਟਾਈਮ ਦੇ ਪਾਬੰਦ ਰਹਿ ਕੇ ਕਰਨੀ ਹੈ ਤੀਜੀ ਗੱਲ ਬਾਈ ਜਿਹੜੇ ਬੰਦੇ ਵੀ ਪਿੰਡਾਂ 'ਚ ਆਉਣਗੇ ਚਾਹੇ ਉਹ ਮੇਰੇ ਮਾਨਸਾ ਦੇ ਹੋਣ ਜਿਹੜੇ ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ ਜਿਹੜੇ ਸਾਡੇ ਮਾਨਸਾ ਦੇ ਨੇੜੇ ਤੇੜੇ ਪੈਂਦੇ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦੇ ਪਹਿਲੀ ਗੱਲ ਤਾਂ ਬਾਈ ਤੁਸੀਂ ਸਾਰਿਆਂ ਨੇ ਆਪੋ ਆਪਣੇ ਟਰੈਕਟਰ ਲੈ ਕੇ ਆਉਣਾ ਠੀਕ ਹੈ ਤੇ ਟਰੈਕਟਰਾਂ ਦੇ ਉੱਤੇ ਜ਼ਰੂਰ ਆਪਣੇ ਪਿੰਡ ਦਾ ਨਾਮ ਮੈਂਸ਼ਨ ਜ਼ਰੂਰ ਕਰਿਓ ਵੀ ਭਾਈ ਅਸੀਂ ਫਲਾਣੇ ਪਿੰਡ ਤੋਂ ਹਾਂ ਘੱਟੋ ਘੱਟ ਮੇਰੀ ਨਿਗਾਹ 'ਚ ਤਾਂ ਇਹੋ ਜਿਹੇ ਵੀ ਆਹ ਪਿੰਡੋਂ ਭਾਈ ਬੰਦੇ ਆਏ ਆ ਤੇ ਆਹ ਪਿੰਡੋਂ 'ਚ ਬੰਦੇ ਨਹੀਂ ਆਏ ਠੀਕ ਹੈ ਨਾ ਇਹ ਕੋਈ ਇਕੱਲੇ ਸਾਡੇ ਇਕੱਲੇ ਸਿੱਧੂ ਮੂਸੇਵਾਲੇ ਜਾਂ ਅੰਮ੍ਰਿਤ ਮਾਨ ਦਾ ਧਰਨਾ ਨਹੀਂ ਹੈਗਾ ਜਾਂ ਭਾਨੇ ਦਾ ਧਰਨਾ ਨਹੀਂ ਹੈਗਾ ਤੁਹਾਡੇ ਸਾਰੇ ਕਿਸਾਨਾਂ ਦਾ ਠੀਕ ਹੈ ਨਾ ਵੀ ਇੱਕ ਤਾਂ ਤੁਸੀਂ ਸਾਰਾ 10 ਵਜੇ ਟਾਈਮ ਤੇ ਪਹੁੰਚਣਾ ਦੂਜੀ ਗੱਲ ਆਪਣੇ ਬਾਈ ਟਰੈਕਟਰਾਂ ਤੇ ਆਉਣਾ ਤੀਜੀ ਗੱਲ ਆਪਣੇ ਜਿਹੜੇ ਕੀ ਹੁੰਦੇ ਨੇ ਆਪਣੇ ਪਿੰਡ ਦਾ ਨਾਮ ਲਿਖ ਕੇ ਆਪਣਾ ਮੂਹਰੇ ਝੰਡਾ ਲਾਓ ਜਾਂ ਕੁਛ ਹੋਰ ਲਾਓ ਉਹ ਲਾ ਕੇ ਆਉਣਾ ਵੀ ਭਾਈ ਅਸੀਂ ਫਲਾਣੇ ਪਿੰਡੋਂ ਆਏ ਹਾਂ ਸਾਨੂੰ ਪਤਾ ਲੱਗਣਾ ਚਾਹੀਦਾ ਚੌਥੀ ਗੱਲ ਜੀ 10 ਵਜੇ ਨੂੰ ਸਾਰੇ ਜਾਣੇ ਉੱਥੇ ਪਹੁੰਚ ਜਾਓ ਪੰਜਵੀਂ ਗੱਲ ਅਨੁਸ਼ਾਸਨ ਰੱਖਣਾ ਬਾਈ ਠੀਕ ਹੈ ਤੁਹਾਨੂੰ ਵੀ ਪਤਾ ਹੈ ਇਸ ਵਕਤ ਅਸੀਂ ਉੱਦਾਂ ਕੀਤਾ ਠੀਕ ਹੈ ਚਲੋ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਰਿਸਪੋਂਸੀਬਿਲਟੀ ਬਣਦੀ ਹੈ ਵੀ ਅਸੀਂ ਅੱਗੇ ਆ ਕੇ ਤੁਹਾਡੇ ਨਾਲ ਬੈਠੀਏ ਠੀਕ ਹੈ ਨਾ ਉਹਦੇ 'ਚ ਬਾਈ ਜੇ ਕੋਈ ਵੀ ਬੰਦਾ ਉਹਦੇ 'ਚ ਫੋਟੋ ਖਿੱਚਣ ਵਾਲਾ ਨਹੀਂ ਚਾਹੀਦਾ ਮੇਰਾ ਭਰਾ ਇਹ ਦੁੱਖ ਦੀ ਘੜੀ ਹੈ ਸੰਘਰਸ਼ ਭਰੀ ਘੜੀ ਹੈ ਸਾਡਾ ਸਾਥ ਦੇਣਾ ਨਾ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਉੱਥੇ ਨਾ ਅਸੀਂ ਉੱਥੇ ਕਲਾਕਾਰ ਬਣ ਕੇ ਆਉਣਾ ਨਾ ਅਸੀਂ ਫੀਲਿੰਗ ਲੈਣੀ ਨਾ ਸਾਨੂੰ ਤੁਸੀਂ ਦਵਾਇਓ ਠੀਕ ਹੈ ਨਾ ਆਪਾਂ ਐਜ਼ ਆ ਸਾਰੇ ਭਰਾ ਬਰਾਬਰ ਦੇ ਹੋ ਕੇ ਉੱਥੇ ਬੈਠਾਂਗੇ ਠੀਕ ਹੈ ਤੇ ਸਾਰੇ ਜਣਿਆਂ ਨੇ ਮੇਰਾ ਵੀਰ ਸਾਡਾ ਸਾਥ ਦੇਣਾ ਇਹ ਨਹੀਂ ਹੈਗਾ ਵੀ ਕੋਈ ਹੁੱਲੜਬਾਜ਼ੀ ਕਰਨੀ ਹੈ ਜਿਹੜਾ ਭਰਾ ਹੁੱਲੜਬਾਜ਼ੀ ਕਰੂਗਾ ਉੱਥੇ ਉਹ ਨਾ ਸਾਡਾ ਭਰਾ ਹੈ ਨਾ ਉਹਨਾਂ ਕਿਸਾਨਾਂ ਦਾ ਭਰਾ ਹੈ ਜਿਨ੍ਹਾਂ 'ਤੇ ਇਹ ਵਿਪਤਾ ਪਈ ਹੈ ਠੀਕ ਹੈ ਨਾ ਤੀਜੀ ਗੱਲ ਸਾਰਾ ਕੁਛ ਸਿਸਟਮ ਤੁਹਾਨੂੰ ਅੱਜ ਤੁਹਾਨੂੰ ਮੈਂ ਡੇਟ ਦੇ ਦਿੱਤੀ 25 ਤਰੀਕ ਨੂੰ ਸਾਰਾ ਕੁਛ ਤੁਹਾਨੂੰ ਤੁਹਾਡੇ ਸਾਹਮਣੇ ਹੈ ਠੀਕ ਹੈ ਨਾ ਸਾਰੇ ਜਾਣੇ ਵੀਰੇ ਟਾਈਮ ਨਾਲ ਪਹੁੰਚਿਓ ਠੀਕ ਹੈ ਨਾ ਤੇ ਮੈਂ ਕੋਸ਼ਿਸ਼ ਇਹ ਕਰਿਓ ਵੀ ਹਰੇਕ ਪਿੰਡ 'ਚੋਂ ਘੱਟੋ ਘੱਟ ਵੀ 200-300 ਬੰਦਾ ਜ਼ਰੂਰ ਆਵੇ ਬਿਲਕੁਲ ਤੇ ਬਿਲਕੁਲ ਬਿਲਕੁਲ ਜੇ ਕੋਈ ਬੰਦੇ ਕਿਸੇ ਕੋਲੇ ਝੰਡੀਆਂ ਜਾਂ ਕੋਈ ਕੁਛ ਹੋਰ ਨਹੀਂ ਹੈਗੇ ਉਹ ਆਪਣੇ ਕਿੱਥੋਂ ਦਾ ਮੁੰਡੇ ਬੋਲੋ ਸੰਗਰੂਰ ਵਾਲੇ ਸਾਰੇ ਬਣਾਏ ਨੇ ਬਾਕੀ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਤੁਸੀਂ ਜਿਹੜਾ ਇਹ ਮੰਨ ਕੇ ਚੱਲੇ ਤੇ ਬਾਈ ਆਪਾਂ ਸਟੇਜ ਦਾ ਵੀ ਕੋਈ ਮੰਨ ਕੇ ਚੱਲ ਆਮ ਰੱਖੀ ਹੈ ਜਿਵੇਂ ਅਸੀਂ ਕੋਈ ਜਿਵੇਂ ਲੀਡਰ ਸਟੇਜਾਂ ਲਾਉਂਦੇ ਨੇ ਜਾਂ ਕਲਾਕਾਰ ਸਟੇਜਾਂ ਲਾਉਂਦੇ ਨੇ ਉਹ ਨੀਚੇ ਬੈਠ ਕੇ ਇੱਕ ਮਾਈਕ ਲੱਗਿਆ ਹੋਊਗਾ ਉੱਥੇ ਸਾਰੇ ਬੁਲਾਰੇ ਬੋਲਣਗੇ ਉਹ ਆਮ ਹੀ ਥੱਲੇ ਬੈਠ ਕੇ ਰੱਖਿਆ ਆਮ ਜਿਵੇਂ ਰੋਸ ਪ੍ਰਦਰਸ਼ਨ ਕਰਦੇ ਆ ਉਹ ਰੋਸ ਪ੍ਰਦਰਸ਼ਨ ਹੀ ਆਪਣਾ ਹਾਂਜੀ ਬਾਈ ਜੀ ਤੁਸੀਂ ਕੁਝ ਗੱਲਾਂ ਕਹਿਣਾ ਚਾਹੁੰਦੇ ਹੁਣ ਕਹੋ ਜੀ ਬਿਲਕੁਲ ਪਹਿਲੀ ਗੱਲ ਸਟਾਰਟ ਤੋਂ ਸ਼ੁਰੂ ਕਰਦਾ ਜੋ ਗੱਲਾਂ ਸਿੱਧੂ ਨੇ ਕਹੀਆਂ ਉਹ ਗੱਲਾਂ ਨੂੰ ਧਿਆਨ 'ਚ ਰੱਖਣਾ ਮੇਰਾ ਵੀਰ ਇਹ ਕੋਈ ਆਰਟਿਸਟ ਜਾਂ ਕੋਈ ਕਲਾਕਾਰ ਇਕੱਠੇ ਹੋ ਕੇ ਕਿਸੇ ਫਿਲਮ ਦੀ ਪ੍ਰਮੋਸ਼ਨ ਨਹੀਂ ਕਰ ਰਹੇ ਜਾਂ ਕਿਸੇ ਗਾਣੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ ਇਹ ਆਪਾਂ ਕਿਸਾਨ ਭਰਾ ਆ ਸਾਰੇ ਇਕੱਠੇ ਦੁੱਖ ਦੀ ਘੜੀ ਹੈ ਸੰਘਰਸ਼ ਦੀ ਘੜੀ ਹੈ ਇਹ ਚੀਜ਼ ਨੂੰ ਸਾਰਿਆਂ ਨੇ ਸਮਝਣਾ ਐਂਡ ਇੱਕ ਗੱਲ ਹੋਰ ਜਦੋਂ 10 ਸਿਆਣੇ ਬੰਦੇ ਇਕੱਠੇ ਹੁੰਦੇ ਆ ਨਾ ਤਾਂ ਉਹ 20-25 ਮੁੰਡਿਆਂ ਨੂੰ ਇਕੱਠਿਆਂ ਨੂੰ ਤੁਰਿਆਂ ਨੂੰ ਦੇਖ ਲੈਂਦੇ ਆ ਤਾਂ ਉਹ ਮੂਹਰੋਂ ਕਹਿੰਦੇ ਉਹਨਾਂ ਦੇ ਮੂੰਹ ਚੋਂ ਨੋਰਮਲੀ ਨਿਕਲਦਾ ਵੀ ਮੰਡੀਰ ਤੁਰੀ ਫਿਰਦੀ ਹੈ 25 ਤਰੀਕ ਨੂੰ ਮੰਡੀਰ ਦਾ ਟੈਗ ਨਹੀਂ ਲਵਾਉਣਾ ਆਪਾਂ 25 ਤਰੀਕ ਨੂੰ ਜਿਹੜਾ ਆਪਾਂ ਟੈਗ ਲਵਾਉਣਾ ਹੈ ਆਪਾਂ ਲਵਾਉਣਾ ਹੈ ਵੀ ਬੱਚਿਆਂ ਨੂੰ ਯੰਗ ਬਲੱਡ ਨੂੰ ਫਿਕਰ ਹੈ ਵੀ ਇਕੱਲੇ ਦਾਦੇ ਤੇ ਪਿਓ ਨਹੀਂ ਹੈਗੇ ਵੀ ਜਾ ਕੇ ਜਿਹੜੇ ਡਾਂਗਾ ਖਾਈ ਜਾਂਦੇ ਨੇ ਸਾਰਿਆਂ ਨੂੰ ਫਿਕਰ ਹੈ ਤੇ ਜੇ ਨੌਜਵਾਨ ਅੱਖਾਂ ਖੋਲੂਗਾ ਤਾਂ ਗਾਹਾਂ ਤੁਰਾਂਗੇ ਮੇਰਾ ਵੀਰ ਅੱਜ ਵੀ ਮੌਕਾ ਹੈ ਅੱਜ ਵੀ ਆਪਦੇ ਆਪਣੇ ਸਾਰਿਆਂ ਤੇ ਜਿਨ੍ਹਾਂ ਤੇ ਮੰਡੀਰ ਦਾ ਟੈਗ ਲੱਗਿਆ ਸਿਆਣਾ ਬੰਦਾ ਦੇਖ ਕੇ ਇਹ ਕਵੇ ਯਾਰ ਕਿਆ ਬਾਤ ਹੈ 25-30 ਸਾਲਾਂ ਦੇ ਮੁੰਡੇ ਸੀ ਪਰ ਯਾਰ ਇਹਨਾਂ ਤੋਂ ਸਿੱਖੋ ਕਿਵੇਂ ਇਹਨਾਂ ਨੇ ਪ੍ਰਦਰਸ਼ਨ ਕਰਿਆ ਕਿਵੇਂ ਇਹਨਾਂ ਨੇ ਮਾਹੌਲ ਰੱਖਿਆ ਡਿਸਿਪਲਿਨ ਰੱਖਿਆ ਅਨੁਸ਼ਾਸਨ ਰੱਖਿਆ ਇਸ ਚੀਜ਼ ਦਾ ਖਿਆਲ ਰੱਖਿਓ ਆਪਾਂ ਮੰਡੀਰ ਨਹੀਂ ਹੈਗੇ ਆਪਾਂ ਯੂਥ ਹਾਂ ਵੀਰੇ ਪੰਜਾਬ ਦਾ ਆਪਾਂ ਸਿਆਣੇ ਹੋਵਾਂਗੇ ਆਪਦੇ ਹੱਕ ਮੰਗਾਂਗੇ ਤਾਂ ਕੱਲ੍ਹ ਨੂੰ ਆਪਾਂ ਨੂੰ ਇੱਜ਼ਤ ਮਿਲੂਗੀ ਇਹ ਗੱਲ ਦਾ ਖਾਸ ਤੌਰ 'ਤੇ ਖਿਆਲ ਰੱਖਣਾ ਐਂਡ ਰਹੀ ਗੱਲ ਵੀਰੇ ਦੂਜੀ ਕੰਟਰੋਵਰਸੀ ਵਾਲੀ
रब दा वास्ता कॉन्ट्रोवर्सी सारी उम्र पई है। आपां 25 तरीक नूं मद्देनजर रखीए, जिहड़ा बिल पास होया है बहुत गलत होया, लोक विरोधी बिल है, किसान विरोधी बिल नहीं हैगा। इहदे आपां उल्ट बोलण नूं तैयार बर तैयार है, जिथे अमृत मान नूं, जिथे अमृत मान खड़ूगा नाल मेरे भरा भी खड़नगे, जिथे सिद्धू मूसे वाला खड़ूगा उहदे नाल अमृत मान भी खड़ूगा, उहदे नाल अरनेत भी खड़ूगा, साडे भरा भी खड़नगे, भाना भी खड़ूगा। सो असीं सारे भरा आ ते तुसीं भी साडे नाल रलो, सानूं खुशी होगी, अगे तो भी नाल खड़ांगे, उंगल फड़ के जिथे लेके जाओगे आप आवांगे। तुसीं आपदा फर्ज निभाउणा, असीं अपना निभाउण दी पूरी कोशिश करांगे। बाकी बाकी जिन्ने भी मेरे वीर भरा ने उन्होंने सिर्फ एक छोटी जी बेनती है, मैं थोड़ा ज्यादा टाइम नहीं लूंगा। पहली बेनती तो यह है भाई 10 बजे जो पहुंच जाओ वीरे, 10 बजे तो ज्यादा लेट ना हो, कि ना हो भी उधर घर का रोस मार्च मुक्न वाला होते आप लेट आईए, है ना। दूजी गल जे बंद ने दूरों दराडे आना, जब तो वह आपका सिस्टम इस हिसाब किताब में करना होगा, शहरू शहर रिश्तेदारियां देख के आपका पहले ही एक दिन उत्थे पहुंच जाए, क्योंकि दूजे दिन सारा पंजाब बंद होना, जिन्ने नेड़ियों भी आना भी तड़के स्नेहा तुरन, घटो घट 5 बजे तुरन, ता करके टाइम नाल तुसीं पहुंच सकोगे। तीजी गल यह है भी मैं तुहानूं अपना जिहड़ा अपना नारा यानी कि अपने नौजवान का डिजाइन किया, सारा पता ही नौजवान किसान एकता रोस, ठीक है ना जी। तो यह झंडिया जिथों तुहानूं मिलदियां ने संगरूर तो मुंडे जिहड़ा मोबाइल हब वाला उहदे तों लै लिओ, ठीक है ना। बाकी इत्थे साडे कोले पिंड हैगियां साडे तों लै लिओ, ठीक है ना। तो सारे जने कोशिश करो कालिया पगां ते कालिया फीतियां बन के आयो वाहन ते, ठीक है ना जी। ते बस आही बेनती सी साडी तां, ते बाकी सारे वीर टाइम नाल पहुंचो, ते कोई हुल्लड़बाजी ना करो, कोई फोटो वाला परिंदा ना आवे विच, ठीक है ना। बिल्कुल आपां सिर्फ बोस करना, कोई आपां फिल्म दी प्रमोशन नहीं करना है, ठीक है। फोटोआं कढ़ाउण नूं सारे पिंडी आउंदे हुंदे मेरे कोल, फोटो आपां कराई लैणी है तां आपणा ही नहीं मिल देणी आपां किसे नूं, है ना। इत्थे थोड़े विच ही रहिणे आ, ठीक है ना, भी थोड़े भरावां वांगू भरा बन के आवांगे असीं भी, ठीक है। ते कोई भी मेरा वीर अपनी साडे कल्ले दा धरना नहीं हैगा, ते तुसीं भी इसकी जिम्मेवारी समझनी है, रिस्पोंसिबिलिटी लैनी है, ठीक है ना। शांतमई रोस प्रदर्शन होगा अपना, ठीक है ना। ते आपां कोशिश करांगे कुछ चंगीआं गल्लां दस्सीआं जाण, ते चंगीआं गल्लां उत्थे कीतीआं जाण, ठीक है ना, तां जो जिहड़ा यूथ आ ओह एजुकेट हो सके, है ना, ते सारे जणे हौसले च हो सकण, ते आपां सारे रल मिल के इस चीज़ दा विरोध करीए। थोड़ा जा ना पिंडा वाले जेडे वीर है अपने भाने, जिन्हें भी नेड़े तेड़े जिन्हें भी वीर भरा ने उत्थे सारे तो मैसेज लवाओ, सिद्धू भी मैसेज ला के हटिया भी हर पिंड चो 200 या 300 नौजवान मिनीमम उत्थे पहुंचण, गल्लां करन, जां आपदे दिल की गल मूहरे रखण जो वह रखनी चाहते हैं, जो कि हाले तक कोई रखी नहीं, उन्होंने कदे प्लेटफॉर्म मिलिया नहीं। सो मैं ये भी भाने रिक्वेस्ट कर दो यार सारे नूं भी कित्थों कित्थों की सिस्टम है। ਤੇ ਬਾਕੀ ਜਿਹੜੇ ਪੰਜਾਬ ਦੇ ਨੌਜਵਾਨ ਆ ਤੁਹਾਨੂੰ ਸਭ ਨੂੰ ਪਤਾ ਵੀ ਇਹਨੇ ਸਖਤੇ ਪਲਟੇ ਹੋਏ ਨੇਗੇ, ਸਰਦਾਰ ਭਗਤ ਸਿੰਘ ਵਰਗੇ ਯਾਦ ਕਰ ਲਓ ਜਦੋਂ ਜਵਾਨ ਉੱਠਦੇ ਨੇਗੇ ਸਭ ਕੁਛ ਹੱਲ ਜਾਂਦਾ, ਅੰਗਰੇਜ਼ਾਂ ਨੂੰ ਭਜਾਉਣ ਵਾਲੇ ਵੀ ਆਪਣੇ ਪੰਜਾਬ ਦੇ ਨੌਜਵਾਨ ਹੀ ਸੀਗੇ, ਹੁਣ ਨੌਜਵਾਨ ਅੱਗੇ ਆ ਗਏ, ਹੁਣ ਇਹ ਚੰਗੀ ਤਰ੍ਹਾਂ ਸਰਕਾਰਾਂ ਨੂੰ ਪਤਾ ਲੱਗ ਚੁੱਕਿਆ ਵੀ ਪੰਜਾਬ ਦੇ ਨੌਜਵਾਨ ਉੱਠ ਗਏ, ਹੁਣ ਇਹ ਕੰਮ ਹੋਣ ਵਾਲਾ ਹੀ, ਆਪਣਾ ਜਿਹੜਾ ਇਹ ਬਿੱਲ ਨੇ ਖਾਰਜ ਹੋਣਗੇ, ਸਾਰਿਆਂ ਨੇ ਹੌਸਲਾ ਰੱਖਣਾ। ਤੇ ਹੋਰ ਬਾਈ ਜੀ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ? ਬਸ ਸਾਡੀ ਗੱਲ ਇਹ ਭਰਾ, ਬਾਕੀ ਅਮਰਤ ਬਾਈ ਮਿਲਦੇ ਆ, ਤੁਸੀਂ ਵੀ ਕਹਿੜੇ ਰਹੋ, ਸਤਿ ਸ਼੍ਰੀ ਅਕਾਲ ਮੇਰਾ ਵੀਰ, ਧੰਨਵਾਦ ਮੇਰਾ ਵੀਰ, ਓਕੇ ਮੇਰਾ ਵੀਰ, ਜੈ ਮਾਂ ਜੈ, ਥੈਂਕ ਯੂ ਬੇਟਾ।